लवरी यूनिवर्सिटी तो बाद हुण जलंधर दे डिविएट कॉलेज नूं लैके वड्डी खबर सामने आई है, जिथे बीसीए दूजे साल दे विद्यार्थी ने घर विच ही खुदकुशी कर ली। परिवार दा दोष है कि प्रिंसीपल मनोज कुमार, जो पहला डिविएट कॉलेज विच रह रहे सन, उन्हां दे लड़के ते झूठा केस दर्ज करवाया सी, जिस कारण उसने तंग आके खुदकुशी कर ली है। पिछले साल दिसंबर विच कॉलेज दे कुछ नौजवानों विच लड़ाई हुई सी, जिस तों बाद कॉलेज प्रबंधकां वल्लों लड़न वाले नौजवानों खिलाफ मामला दर्ज कर लिया गया, जिस विच अज डिविएट कॉलेज एक बार फिर इसे मामले नूं लैके विवादां विच आ गया, क्योंकि इसे झगड़े च ही खुदकुशी करन वाले विद्यार्थी दे नां ते वी परचा दर्ज करवाया गया सी। मृतक विद्यार्थी शिवम मल्होत्रा के पिता जतेंद्र मल्होत्रा ने दसिया कि कॉलेज प्रबंधकों वालों मेरे लड़के शिवम मल्होत्रा का नाम नजायज तौर पर पाया दिता गया सी, जिस तो बाद मल्होत्रा काफ़ी डिप्रेशन च रहता सी। मेरा बेटा शिवम मल्होत्रा जिहड़ा कि डेविएट इंजीनियरिंग कॉलेज बीसीए का सैकेंड ईयर का स्टूडेंट सीगा, उहदा 24/12/2021 नूं क्लास के मुंडिया नाल ही कोई लड़ाई झगड़ा होया सीगा। उहदे विच जिहड़ा हैगा एक मुंडे नूं सट लग गई सीगी, ते मुंडे उत्थे एक्चुअली की है कि उत्थे ना यूपी बिहार वालियां दी यूनिटी बहुत ज़्यादा हैगी है, ते लड़ाई झगड़े दे विच मुंडे दे सट लग गई, बुलाया ते इहनूं ही सीगा मारन वास्ते, इह बच गया, उल्टा जिहड़ा हैगा केस भी इहदे उत्ते ही पा दित्ता। इह जिहड़ा केस हैगा, ਇਹ ਜਿਹੜਾ ਕੇਸ ਹੈਗਾ ਪ੍ਰਿੰਸੀਪਲ ਔਰ ਕਾਲਜ ਦੀ ਮੈਨੇਜਮੈਂਟ ਵੱਲੋਂ ਕੀਤਾ ਗਿਆ। ਜਿਹੜੇ ਮੁੰਡਿਆਂ ਨਾਲ ਲੜਾਈ ਝਗੜਾ ਹੋਇਆ ਸੀਗਾ ਉਹਦਾ ਨਾਮ ਆਦੇਸ਼ ਵਿਸ਼ਵਾਸ ਕੁਮਾਰ ਪਟੇਲ, ਸਨ ਆਫ ਆਦੇਸ਼ ਕੁਮਾਰ, ਹਾਲ ਵਾਸੀ ਜਿਹੜਾ ਹੈਗਾ ਉਹ ਜਲੰਧਰ ਡੈਵੀਏਟ ਕਾਲਜ ਦੇ ਹੋਸਟਲ 'ਚ ਰਹਿੰਦਾ ਹੈ, ਉੱਦਾਂ ਉਹ ਬਿਹਾਰ ਦਾ ਰਹਿਣ ਵਾਲਾ ਹੈ, ਨਾਲ ਉਹਦਾ ਦੋਸਤ ਰੋਹਨ ਰਾਜ ਸੀਗਾ, ਉਹਦਾ ਇਹਨਾਂ ਨਾਲ ਝਗੜਾ ਸੀਗਾ। ਜਿਹੜਾ ਇੰਚਾਰਜ ਜਿਹੜੇ ਪ੍ਰਿੰਸੀਪਲ ਹੈਗੇ ਉਹਨਾਂ ਦਾ ਨਾਮ ਮਨੋਜ ਕੁਮਾਰ ਸ਼ਰਮਾ ਜਿਹੜੇ ਪ੍ਰਿੰਸੀਪਲ ਹੈਗੇ ਹੈ, ਔਰ ਜਿਹੜੇ ਡੀਨ ਹੈਗੇ ਹੈ ਨਵਲ ਸਾਹਿਬ ਨੇ, ਉਹਨਾਂ ਦੇ ਕਹਿਣ 'ਤੇ ਕਾਲਜ ਦੀ ਮੈਨੇਜਮੈਂਟ ਵੱਲੋਂ ਇਹਨਾਂ ਨੇ ਸਾਰਾ ਬੱਚੇ ਦੇ ਉੱਪਰ ਗਲਤ ਪਰਚਾ ਦਰਜ ਕੀਤਾ, ਜਦਕਿ ਮਾਰਨ ਦੀ ਕੋਸ਼ਿਸ਼ ਇਹਨੂੰ ਹੀ ਕੀਤੀ ਗਈ ਸੀਗੀ ਮੇਰੇ ਬੇਟੇ ਸ਼ਿਵਮ ਮਲਹੋਤਰਾ ਨੂੰ। ਇਹ ਤਾਂ ਕੁਦਰਤੀ ਬਚ ਗਿਆ। ਕਾਲਜ ਮੈਨੇਜਮੈਂਟ ਨੂੰ ਅਸੀਂ ਮਿਲਣ ਗਏ ਸੀਗੇ, ਦੋਨੇ ਹਸਬੈਂਡ ਵਾਈਫ ਮਿਲਣ ਗਏ ਸੀਗੇ, ਉਹਨਾਂ ਨੂੰ ਜਾ ਕੇ ਅਸੀਂ ਤਰਲਾ ਮਿੰਤ ਵੀ ਬਹੁਤ ਮਾਰਿਆ ਕਿ ਸਰ ਕਿ ਬੱਚਿਆਂ ਦੀ ਲੜਾਈ ਹੈਗੀ ਹੈ, ਤੁਸੀਂ ਇਹ ਜੋ ਵੀ ਕੀਤਾ ਆ ਤੁਸੀਂ ਇਹ ਬਹੁਤ ਗਲਤ ਕੀਤਾ ਆ, ਤੁਸੀਂ ਝੂਠਾ ਬੱਚਾ ਬੱਚੇ ਦੇ ਉੱਪਰ ਤੁਸੀਂ ਦਰਜ ਕਰਾ ਦਿੱਤਾ, ਉਹਦੀ ਜ਼ਿੰਦਗੀ ਪੂਰੀ ਜਿਹੜੀ ਹੈਗੀ ਆ ਉਹ ਖਰਾਬ ਹੋ ਜਾਏਗੀ, ਇਹਨੂੰ ਤੁਸੀਂ ਬੱਚਿਆਂ ਦਾ ਲੜਾਈ ਝਗੜਾ ਹੈਗਾ, ਇਹਨੂੰ ਕਾਲਜ ਦੀ ਗੱਲ ਹੈ, ਇਹਨੂੰ ਇੱਥੇ ਸਰ ਸੋਰਟ ਆਊਟ ਕਰ ਲਓ। ਪਰ ਪ੍ਰਿੰਸੀਪਲ ਸਾਹਿਬ ਔਰ ਹੋਰ ਸਟਾਫ ਮੈਂਬਰ ਜਿਹੜੇ ਉੱਥੇ ਮੌਜੂਦ ਸੀ ਪ੍ਰਿੰਸੀਪਲ ਸਾਹਿਬ ਦੇ ਆਫਿਸ ਦੇ ਵਿੱਚ, ਉਹਨਾਂ ਨੇ ਸਾਨੂੰ ਬਹੁਤ ਬੁਰੀ ਤਰ੍ਹਾਂ ਨਾਲ ਸਾਨੂੰ ਬੇਇੱਜ਼ਤ ਕੀਤਾ, ਸਾਨੂੰ ਬਹੁਤ ਬੜਾ ਰੂਡਲੀ ਬਿਹੇਵ ਕੀਤਾ, ਉਲਟਾ ਸਾਨੂੰ ਕਹਿੰਦੇ ਕਿ ਤੁਹਾਡਾ ਮੁੰਡਾ ਗੈਂਗਸਟਰ ਹੈ, ਗੁੰਡਾ ਹੈ, ਬਦਮਾਸ਼ ਹੈ, ਇਹਨੂੰ ਮੈਂ ਜਿਹੜਾ ਹੈਗਾ ਜੀ ਮੈਂ ਜ਼ਿੰਦਗੀ ਮੈਂ ਬਰਬਾਦ ਕਰ ਦਊਂਗਾ, ਤੁਹਾਡੇ ਛੋਟੇ ਬੇਟੇ ਦੀ ਵੀ ਮੈਂ ਜ਼ਿੰਦਗੀ ਬਰਬਾਦ ਕਰ ਦਊਂਗਾ, ਮੈਂ ਤੁਹਾਡਾ ਜੀਣਾ ਹਰਾਮ ਕਰ ਦਊਂਗਾ, ਮੈਂ ਸਾਰੇ ਪਰਿਵਾਰ ਦਾ। ਅਤੇ ਇਹ ਸਾਰੀਆਂ ਗੱਲਾਂ ਉਹਨਾਂ ਨੇ ਸਾਨੂੰ ਕਹੀਆਂ, ਔਰ ਸਾਨੂੰ ਬੜੀ ਬੇਇੱਜ਼ਤੀ ਦੇ ਨਾਲ ਸਾਨੂੰ ਕਾਲਜ ਤੋਂ ਬਾਹਰ ਕਰ ਦਿੱਤਾ ਗਿਆ। ਅਸੀਂ 3-4 ਵਾਰੀ ਉਹਨਾਂ ਨੂੰ ਮਿਲਣ ਵਾਸਤੇ ਗਏ ਹਾਂ, ਹਰ ਵਾਰੀ ਉਹਨਾਂ ਨੇ ਸਾਡੀ ਮੇਰੀ ਕੋਈ ਗੱਲ ਨਹੀਂ ਸੁਣੀ। ਮੈਂ ਉਹਨਾਂ ਨੂੰ ਮਿੰਨਤਾਂ ਪਾਉਂਦਾ ਰਿਹਾ, ਹੱਥ ਜੋੜ ਕੇ ਮਾਫੀਆ ਮੰਗਦਾ ਰਿਹਾ ਕਿ ਸਰ ਇਹ ਜਿਹੜਾ ਤੁਸੀਂ ਪਰਚਾ ਕਰਾਇਆ ਇਹਨੂੰ ਤੁਸੀਂ ਵਾਪਸ ਲੈ ਲਓ, ਇਹਦੀ ਪੂਰੀ ਇਨਵੈਸਟੀਗੇਸ਼ਨ ਕਰੋ, ਇਹ ਤੁਸੀਂ ਗਲਤ ਪਰਚਾ ਮੁੰਡੇ 'ਤੇ ਕਰਾਇਆ ਹੈਗਾ, ਮੁੰਡਾ ਡਿਪਰੈਸ਼ਨ ਦੇ ਵਿੱਚ ਜਾ ਰਿਹਾ, ਉਹਦੀ ਸਾਰੀ ਜ਼ਿੰਦਗੀ ਖਰਾਬ ਹੋ ਜਾਏਗੀ, ਇਹ ਸਰ ਤੁਸੀਂ ਪਲੀਜ਼ ਇੱਦਾਂ ਨਾ ਜਾ ਰਿਹਾ, ਉਹਦੀ ਸਾਰੀ ਜ਼ਿੰਦਗੀ ਖਰਾਬ ਹੋ ਜਾਏਗੀ, ਇਹ ਸਰ ਤੁਸੀਂ ਪਲੀਜ਼ ਇੱਦਾਂ ਨਾ ਕਰੋ। ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ, ਉਹ ਬਾਰ ਬਾਰ ਮੈਨੂੰ ਬੇਇੱਜ਼ਤੀ ਕਰਕੇ ਮੈਨੂੰ ਜਿਹੜਾ ਮੈਨੂੰ ਕੱਢ ਦਿੰਦੇ ਸੀਗੇ, ਮੇਰੀ ਵਾਈਫ ਨੂੰ, ਫੈਮਿਲੀ ਨੂੰ। ਹੁਣ ਵੀ ਅਸੀਂ ਥੋੜ੍ਹੇ ਦਿਨ ਪਹਿਲਾਂ ਵੀ ਮਿਲਣ ਵਾਸਤੇ ਗਏ ਸੀਗੇ ਡੀਨ ਨਵਲ ਜੀ ਨੂੰ, ਅਸੀਂ ਮਿਲੇ ਸੀਗੇ, ਪਰ ਉਹਨਾਂ ਨੇ ਵੀ ਕੋਈ ਸੈਟਿਸਫੈਕਟਰੀ ਆਨਸਰ ਨਹੀਂ ਦਿੱਤਾ, ਅਤੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਮਿਲਣ ਤੋਂ ਮਨਾ ਕਰ ਦਿੱਤਾ। ਅਸੀਂ 2.5-3 ਘੰਟੇ ਕਾਲਜ ਦੇ ਬਾਹਰ ਉਹਨਾਂ ਦਾ ਇੰਤਜ਼ਾਰ ਕਰਦੇ ਰਹੇ ਕਿ ਸਾਨੂੰ ਅੱਜ ਬੁਲਾਉਂਦੇ ਆ, ਹੁਣੇ ਬੁਲਾਉਂਦੇ ਆ, ਹੁਣੇ ਬੁਲਾਉਂਦੇ ਆ, ਪਰ ਉਹਨਾਂ ਨੇ ਸਾਨੂੰ ਮਿਲਣ ਦਾ ਮੌਕਾ ਨਹੀਂ ਦਿੱਤਾ। ਔਰ ਸਾਡੇ 'ਤੇ ਉਹਨੇ ਸੁਸਾਈਡ ਕੱਲ੍ਹ ਕੀਤੀ ਆ ਜੀ, 12-1-2 ਵਜੇ ਦੇ ਵਿੱਚ ਵਿੱਚ। ਉਹ ਸਰ ਜੀ ਮੈਨੂੰ ਇਹਦੀ ਮੰਮੀ ਦਾ ਫੋਨ ਆਇਆ ਕਿ ਸ਼ਿਵਮ ਮਲਹੋਤਰਾ ਨੇ ਆਪਣੀ ਸਲਫਾਸ ਦੀਆਂ ਗੋਲੀਆਂ ਖਾ ਲਈਆਂ, ਅਤੇ ਉਹ ਅਪੈਕਸ ਹੋਸਪਿਟਲ ਦੇ ਲਾਗੇ, APJ ਕਾਲਜ ਦੇ ਲਾਗੇ ਉੱਥੇ ਹੈਗਾ, ਅਤੇ ਤੁਸੀਂ ਉੱਥੇ ਪਹੁੰਚੋ। ਮੈਂ ਨਾਲ ਹੀ ਉਹਨੂੰ ਕਿਹਾ ਕਿ ਮੈਂ ਵੀ ਉੱਥੇ ਜਾਣਾ, ਅਤੇ ਤੁਸੀਂ ਵੀ ਉੱਥੇ ਆ ਜਾਓ। ਹੁਣ ਨਹੀਂ ਸਰ, ਸੁਸਾਈਡ ਨੋਟ ਕੋਈ ਨਹੀਂ ਮਿਲਿਆ, ਪਰ ਮੈਨੂੰ ਜਿਹੜਾ ਜਦੋਂ ਉਹਨੂੰ ਮੈਂ ਗੱਡੀ ਦੇ ਵਿੱਚ ਪਾ ਕੇ ਆਸਥਾ ਹੋਸਪਿਟਲ 'ਚ ਉਹਨੂੰ ਮੈਂ ਐਡਮਿਟ ਕਰਾਇਆ, ਤਾਂ ਉਹਨੂੰ ਉਹ ਮੈਨੂੰ ਕਹਿ ਰਿਹਾ ਸੀਗਾ ਕਿ ਮੇਰੇ 'ਤੇ ਪਾਪਾ ਇਹਨਾਂ ਨੇ ਬਹੁਤ ਧੱਕਾ ਕੀਤਾ, ਮੇਰੇ 'ਤੇ ਇਹਨਾਂ ਨੇ ਜਿਹੜਾ ਗਲਤ ਪਰਚਾ ਕੀਤਾ ਆ, ਹੁਣ ਇਹ ਮੇਰੇ ਛੋਟੇ ਭਰਾ ਨੂੰ ਵੀ ਫਸਾ ਰਿਹਾ ਹੈ। ਔਰ ਥੋੜ੍ਹੇ ਦਿਨ ਪਹਿਲਾਂ ਪੁਲਿਸ ਨੇ ਚਲਾਨ ਪੇਸ਼ ਕੀਤਾ ਸੀਗਾ, ਉਹਦੇ 'ਚ ਮੇਰੇ ਛੋਟੇ ਬੇਟੇ ਆਦਿਤਿਆ ਮਲਹੋਤਰਾ ਦਾ ਵੀ ਨਾਮ ਉਹਨਾਂ ਨੇ ਪਾ ਦਿੱਤਾ, ਅਤੇ ਉਹਦੇ ਤੋਂ ਵੀ ਉਹ ਬਹੁਤ ਜ਼ਿਆਦਾ ਦੁਖੀ ਸੀਗਾ।
सर वो भी कहते कि वह भी इस लड़ाई झगड़े के शामिल सीगा। नहीं वो उत्थे नहीं पढ़ता जी। हूँ सर मैं ये कहना चाहना कि ये जिहड़ा डेविएट कॉलेज के मनोज कुमार शर्मा जिहड़े प्रिंसीपल साहब ने उन्होंने ये बिल्कुल झूठा परचा मेरे बेटे ते कराया। मैं उन्होंने बहुत तरले मिन्ता मारे सीगे पर उन्होंने मेरी गल नहीं मनी। हूँ मैं ये चाहना कि मैनू इंसाफ चाहिए। मेरे बेटे ने सुसाइड किया। उन्हें जिहड़ा प्रिंसीपल कहिंदा सीगा कि मैं जिहड़ा हैगा तुहानू बर्बाद कर दांगा, मैं तुहाडे मुंडे नूं मैं छड्डांगा नहीं, ਉਹਦੇ ਕਰਕੇ ਉਹ ਡਿਪਰੈਸ਼ਨ ਦੇ ਵਿੱਚ ਚਲਾ ਗਿਆ। ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਕੱਲ੍ਹ। ਕਿੰਨੀ ਏਜ ਹੈ ਤੁਹਾਡੇ ਮੁੰਡੇ ਦੀ? ਮੇਰੇ ਮੁੰਡੇ ਦੀ ਕਰੀਬ 21 ਸਾਲ ਏਜ ਹੈ ਜੀ। ਕਿਹੜੇ ਸਮੈਸਟਰ ਤੇ ਕਿਹੜੀ ਸਟੱਡੀ ਕਰ ਰਹੇ ਹੋ ਸਰ? ਇਹ BCA ਸੈਕਿੰਡ ਈਅਰ ਦਾ ਸਟੂਡੈਂਟ ਸਰ, ਡੈਵੀਏਟ ਇੰਜੀਨੀਅਰਿੰਗ ਕਾਲਜ ਕਬੀਰ ਨਗਰ ਬਲਡਨ ਪਾਰਕ ਦੇ ਲੱਗ ਗਿਆ ਸਰ। ਹਾਂਜੀ ਸਰ, ਕੀ ਮਾਮਲਾ ਵੀ ਹੈ ਜੀ? ਇਹ ਕੱਲ੍ਹ ਇੱਕ ਲੜਕਾ ਸੀਗਾ ਸ਼ਿਵਮ, ਰਹਿਣਾ ਬਸਤੀ ਬਾਵਾ ਖੇਲ ਦਾ, ਇਹਨੇ ਕੋਈ ਜ਼ਹਿਰੀਲੀ ਚੀਜ਼ ਖਾਲੀ ਸੀ। ਉਹਦੇ ਸਬੰਧ 'ਚ ਇਹਦੇ ਫਾਦਰ ਦੇ ਬਿਆਨਾਂ 'ਤੇ 174 ਦੀ ਕਾਰਵਾਈ ਕੀਤੀ ਆ। ਪੋਸਟਮਾਰਟਮ ਕਰਾਇਆ ਤੋ ਕਰਾ ਕੇ ਉਹਦਾ ਬਿਸਰਾ ਵਗੈਰਾ ਕਢਾ ਕੇ ਉੱਥੇ ਭੇਜ ਰਹੇ ਹਾਂ। ਇਹ ਘਰੋਂ ਬਸਤੀ ਬਾਵਾ ਗਿੱਲ ਤੋਂ ਇੱਥੇ ਅਪੈਕਸ ਹੋਸਪਿਟਲ ਆ ਗਿਆ ਸੀ। ਇਹ ਘਰਦਿਆਂ ਦੇ ਕਹਿਣ ਮੁਤਾਬਕ ਅਪੈਕਸ ਹੋਸਪਿਟਲ ਇਹਨੇ ਕੋਈ ਜ਼ਹਿਰੀਲੀ ਚੀਜ਼ ਕਰਦੀ, ਮੁੜ ਕੇ ਆਸਥਾ ਹਸਪਤਾਲ ਮਾਲਟੋਂ ਦਾਖਲ ਕਰਵਾਤਾ ਸੀ, ਉੱਥੇ ਉਹਦੀ ਡੈਥ ਹੋ ਗਈ। ਨਹੀਂ ਕੁਛ ਨਹੀਂ ਮਿਲਿਆ। ਉਹ ਕੋਈ ਨਹੀਂ, ਇਹਦੇ ਬਾਅਦ 'ਚ ਇਨਵੈਸਟੀਗੇਸ਼ਨ ਕਰਾਂਗੇ ਜੇ ਕਰਾ ਰਹੇ ਹਾਂ ਪੋਸਟਮਾਰਟਮ। ਵੈਰੀ ਬਾਅਦ 'ਚ ਕਰਦੇ ਇਨਵੈਸਟੀਗੇਸ਼ਨ, ਅਜੇ ਤਾਂ ਅਸੀਂ ਪੋਸਟਮਾਰਟਮ ਹੀ ਕਰਾ ਰਹੇ ਹਾਂ। ਮਾਜਦਾ ਆਂਟੀ ਕੀ ਗੱਲ ਕੀ ਹੋਈ ਤੁਹਾਡੇ ਬੇਟੇ ਨਾਲ? ਕੀ ਗੱਲ ਹੋਈ? ਮੇਰੇ ਬੇਟੇ ਦੇ ਝੂਠਾ ਪਰਚਾ ਕੀਤਾ ਗਿਆ 307 ਦਾ, ਹੋਰ ਵੀ ਧਾਰਾ ਹੈਗੇ 5-6 ਧਾਰਾ, ਔਰ ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਅੱਛਾ, ਜੋ ਵੀ ਇਹਨਾਂ 'ਤੇ ਪਰਚਾ ਕੀਤਾ, ਜੋ ਵੀ ਇਹਨੇ ਕਾਲ ਕਾਲ ਕੇ ਕਰਵਾਈ। ਕਿੰਨਾ ਵੱਲੋਂ ਪਰਚਾ ਕਰਵਾਇਆ ਗਿਆ ਸੀ? ਆਪਣੇ ਕੋਲਜ ਵੱਲੋਂ। ਬੱਚੇ ਦਾ ਕੁਛ ਲੈਣਾ ਦੇਣਾ ਨਹੀਂ ਹੈ। ਕ੍ਰਿਕਟ ਮੈਚ ਚੱਲਦਾ ਪਿਆ ਸੀ, ਉੱਤੇ ਖੜਾ ਸੀਗਾ। ਮੁੰਡਿਆਂ ਦੀ ਆਪਸ 'ਚ ਲੜਾਈ ਹੋਈ ਆ ਕੋਲਜ ਦੇ ਮੁੰਡਿਆਂ ਦੀ, ਤੇ ਵਿੱਚ ਉਹਨੇ ਇੱਥੇ ਹਮਲਾ ਕਰਤਾ ਖੜਾ ਸੀਗਾ। ਉਹ ਮਾਂ ਨੇ ਇਹਨੂੰ ਚਾਹਿਆ ਤੇ ਇਹ ਸਾਈਡ ਤੋਂ ਹੋ ਗਿਆ ਤੇ ਆਪਣੇ ਕੀ ਕਹਿੰਦੇ ਕਿਸੇ ਹੋਰ ਮੁੰਡੇ ਨੂੰ ਵੱਜ ਗਈ, ਠੀਕ ਹੈ। ਤੇ ਪਰਚਾ ਇਹਦੇ ਨਾਮ ਕਰਤਾ, ਇਹ ਆਪਣੀ ਜਾਨ ਬਚਾ ਭੱਜਿਆ ਤੇ ਪਰਚਾ ਇੱਥੇ ਕਰਤਾ ਕਿ ਭੱਜਿਆ ਮਾਰ ਕੇ, ਠੀਕ ਹੈ। ਉਹ ਬਾਰ ਬਾਰ ਇਹ ਗੱਲ ਕਹਿੰਦਾ ਸੀ ਕਿ ਮੈਂ ਦੋਸ਼ੀ ਨਹੀਂ ਆ, ਮੇਰੇ ਤੇ ਝੂਠਾ ਪਰਚਾ ਕੀਤਾ ਗਿਆ, ਮੇਰਾ ਕੁਛ ਲੈਣਾ ਦੇਣਾ ਨਹੀਂ, ਮੈਂ ਇਹਨਾਂ ਮੁੰਡਿਆਂ ਨੂੰ ਜਾਣਦਾ ਵੀ ਨਹੀਂ ਹੈ ਤੇ ਬਲੋਕ ਕੁਛ ਲੈਣਾ ਦੇਣਾ ਨਹੀਂ, ਝੂਠਾ ਪਰਚਾ ਕੀਤਾ, ਡਿਪਰੈਸ਼ਨ ਚੱਲ ਗਿਆ ਬੱਚਾ। ਇਸ ਬਾਰੇ ਤੇ ਪ੍ਰਿੰਸੀਪਲ ਨਾਲ ਜਾ? ਹਾਂਜੀ ਹਾਂਜੀ, ਪ੍ਰਿੰਸੀਪਲ ਕੋ 5-6 ਵਾਰੀ ਜਾ ਆਏ ਅਸੀਂ, ਮਾਫੀ ਮੰਗੀ, ਪਹਿਲੀ ਹੱਥ ਵੀ ਲਾਇਆ, ਉਹਨੇ ਧੱਕਾ ਦੇ ਕੇ ਸਾਨੂੰ ਥੱਲੇ ਇੱਕਦਮ ਸੁੱਟਤਾ ਕਿ ਨਹੀਂ, ਕਹਿੰਦੇ ਮੈਂ ਇਹਦੇ ਖਿਲਾਫ ਕਾਰਵਾਈ ਕਰਨੀ ਹੈ, ਜੋ ਮਰਜ਼ੀ ਹੋ ਜਾਏ ਇਹਨੂੰ ਮੈਂ ਨਹੀਂ ਛੱਡਣਾ। ਹਾਂਜੀ ਡੈਵੀਏਟ ਕੋਲ ਆ ਜੀ, ਠੀਕ ਹੈ, ਇਹਨੂੰ ਮੈਂ ਨਹੀਂ ਛੱਡਣਾ, ਠੀਕ ਹੈ। ਇਸ ਤੋਂ ਬਾਅਦ ਫਿਰ ਅਸੀਂ ਇੱਕ ਵਾਰੀ ਗਏ ਬੱਚੇ ਨੂੰ ਲੈ ਕੇ, ਫਿਰ ਗਏ ਮਾਫੀ ਮੰਗਣ ਲਈ, ਸਾਨੂੰ ਨਹੀਂ ਮਿਲੇ, ਦੋ ਵਾਰੀ ਗਏ ਹਾਂ। ਇਸ ਕਰਕੇ ਬੱਚਾ ਡਿਪਰੈਸ਼ਨ 'ਚ ਹੀ ਰਹਿੰਦਾ ਸੀਗਾ, ਨਹੀਂ ਸੁਣੀ ਗਏ, ਨਹੀਂ ਸੁਣੀ ਉਹਨਾਂ ਦੇ ਜਿਹੜੇ ਚੇਅਰਮੈਨ ਦੂਜੇ ਸੀਗੇ, 2-3 ਜਣੇ ਉਹਨਾਂ ਨੂੰ ਵੀ ਮਿਲੇ, ਬੱਚਾ ਵੀ ਮਿਲਿਆ, ਅਸੀਂ ਵੀ ਮਿਲੇ, ਜਾ ਕੇ ਪ੍ਰਾਰਥਨਾ ਕੀਤੀ, ਉਹਦੇ ਹੱਥ ਜੋੜੇ, ਪਰ ਨਹੀਂ ਉਹਨੇ ਕੋਈ ਕਰ ਲਈ। BCA ਸੈਕਿੰਡ, ਔਰ ਬੱਚੇ ਬਾਰ ਬਾਰ ਇਹ ਗੱਲ ਕਰਕੇ ਰੋਂਦਾ ਸੀ, ਬਾਰ ਬਾਰ ਮੈਨੂੰ ਦੱਸਦਾ ਸੀ ਕਿ ਮੰਮੀ ਮੇਰੇ ਤੇ ਕਾਗਜ਼ੀ ਕਾਰਵਾਈ ਗਲਤ ਕੀਤੀ ਗਈ ਆ। ਇਹ ਹੋਇਆ ਕੱਲ ਵੀ ਕੋਈ ਇਹਨੂੰ ਟੋਰਚਰ ਕੀਤਾ ਗਿਆ? ਕੱਲ ਵੀ ਕੁਛ ਕੱਲ ਦਾ ਇੰਨਾ ਨਹੀਂ ਮੈਨੂੰ ਪਤਾ ਹੈਗਾ, ਕੱਲ ਬਸ ਇੰਨਾ ਹੀ ਗਿਆ ਸੀਗਾ ਕਿ ਮੰਮੀ ਮੇਰਾ ਜੋ ਵੀ ਇਹਨਾਂ ਨੇ ਕੀਤਾ ਕਾਗਜ਼ੀ ਕਾਰਵਾਈ, ਮੇਰਾ ਬਹੁਤ ਮਨ ਹੈ। ਬਾਕੀ ਮੁੰਡਿਆਂ ਦੇ ਨਾਮ ਕੱਢਦੇ ਸੀ, ਤੁਹਾਡੇ ਬੇਟੇ ਦੇ ਨਾਮ ਸੀ ਕੋਈ ਲੈਣਾ ਦੇਣਾ ਨੀ, ਉਹ ਤੇ ਹੈ ਨੀ ਸੀ, ਉਹ ਆਪਣੇ ਨਾਨਕੇ ਰਹਿ ਰਹੇ ਆ। ਮੈਨੂੰ ਸਿਰਫ ਇੰਨਾ ਪਤਾ ਕਿ ਉਹਨਾਂ ਨੇ ਨਾਮ ਲਿਆ ਕਿ ਉਹ ਵੀ ਸੀਗਾ, ਤੋ ਵੀ ਇੰਨਾ ਸ਼ਾਮਲ ਸੀ। ਜਦੋਂ ਮੀਡੀਆ ਵੱਲੋਂ ਪ੍ਰਿੰਸੀਪਲ ਨਾਲ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਹਨਾਂ ਨੇ ਕੋਲੇਜ ਦੇ ਗੇਟ ਬੰਦ ਕਰ ਦਿੱਤੇ। ਹਾਂਜੀ, ਗੇਟ ਬੰਦ ਕਰ ਦਿੱਤੇ। ਕੀ ਸਮਝਦੇ ਹੋ ਕਿ ਮੀਡੀਆ ਕੇ ਰੂਪ ਨੂੰ ਨਿਆਰੇ ਜੋ ਸਹੀ ਹੈ?